ਤੁਸੀਂ ਸਤੰਭ ਲੱਗਣ ਤੋਂ ਭਾਵ ਕੀ ਸਮਝਦੇ ਹੋ ਕਿ ਮੂਰਤੀ ਬਣਨੀ ਚਾਹੀਦੀ ਹੈ ਕਿ ਕੋਈ ਬੈਨਰ ਨਾ ਮੂਰਤੀ ਰੱਖਣ ਮੂਰਤੀ ਦੇ ਤੇ ਜਨਾਬ ਅਸੀਂ ਕਮਾਲ ਕਰਦੇ 70 ਸਾਲ ਮੇਰੀ ਉਮਰ ਹੋ ਗਈ ਜੰਮਣ ਤੇ ਮੂਰਤੀ ਦੇ ਖਿਲਾਫ ਹਾਂ ਤੇ ਤੁਸੀਂ ਪੂਰੀ ਸੰਗਤ ਨੂੰ ਜੇ ਸਰਕਾਰ ਵੱਲੋਂ ਧੱਕੇ ਨਾਲ ਇਹ ਕੰਮ ਕੀਤਾ ਜਾਂਦਾ ਤੁਹਾਡਾ ਕੀ ਸਟੈਂਡ ਹੋਏਗਾ ਜੇ ਇਹ ਕੰਮ ਹੋਏਗਾ ਤਾਂ ਸਭ ਤੋਂ ਪਹਿਲਾਂ ਤੁਹਾਡਾ ਮਰਨ ਵਾਲਾ ਪਰਮਜੀਤ ਸਿੰਘ ਸ਼ਰਮਾ जिहड़ी कल तो खबरां चलदियां पईआं ने कोई प्रतिमा लगाई जा रही है या कोई पिल्लर लगाए जा रहे हैं ऐसे किसी भी चीज़ का असीं डट के विरोध करते हैं और मैं तुहानूं संगत नूं विश्वास दवाना है ना असीं कदी ऐसा काम होण दित्ता है ना होण देंगे। दिल्ली के चांदनी चौक में नौवें पातशाह श्री गुरु तेग बहादुर जी का बुत लाने के मामले ने सिख संगत के होश उड़ा दिते ने। बीते रोज तो एक अखबार की फोटो सोशल मीडिया उपर तेजी नाल वायरल हो रही है जिस विच लिखा गया कि 1 मई नूं चांदनी चौक स्थित गुरद्वारा श्री शीशगंज साहिब विखे प्रधानमंत्री नरेंद्र मोदी इस बुत का उद्घाटन कर सकते हैं। अखबार में लिखा गया कि बुत लाने का काम भी शुरू हो चुका है और इस बुत की उचाई चौड़ाई 25 फुट जबकि मोटाई 7 फुट होगी। उधर इस खबर के सामने आने तो बाद सिख संगत रोस देखने को मिल रहा है जिस तों बाद बुत लाने का वड्डी पद्धर से विरोध भी होने लगे। श्रोमणी अकाली दल दिल्ली के प्रधान परमजीत सिंह सरना ने पंजाबी लोक चैनल के अमरीका तो पत्रकार हरपाल सिंह सुनाम नाल गलबात दौरान इस मामले विच वड्डे खुलासे किए ने अते सिख संगतां नूं इह बुत लाउण दा विरोध करन दी अपील भी की है। हाँ जी वाहिगुरु जी खालसा वाहिगुरु फतेह जी फतेह जी पंजाबी लोक चैनल अमेरिका तो हरपाल सिंह सुनाम बोल रहे सी जी। हाँ जी सीधा परमजीत सिंह सरना बोल रहे हो? हाँ जी जनाब। हाँ जी सरना साहब जिहड़ा अज इक काफी फोटो मैसेज जिहड़ा वायरल हो रहा है कि चांदनी चौक विखे गुरु तेग बहादुर महाराज दी मूर्ति लगाई जा रही है जी कि ओ एक अखबार हिंदी दी अखबार ने खबर कड्डी है जी ते परसों मैं सवेरे सवेरे गया सी क्योंकि उस दिन नु कार नहीं जांदी चांदनी चौक जी तो मैं देखा सी भी कंस्ट्रक्शन जी हो रही है जी। आई हैव कन्वेड द मैसेज टू प्राइम मिनिस्टर साहब रुक रहे भाई ये जी गलती हो ना करें जी। आई एम आस्किंग देम टाइम मे बी आई विल गेट टाइम मेरी स्टेटमेंट होना 1 घंटे बाद जारी हो जाएगी वो सारी जगह पहुंच जाएगी। वही आज हूँ गल है कि मैंने कन्फर्म तो नहीं होया भाई साढ़े किसी सिख स्कॉलर ने उसे क्या बुतला केड़ा स्कॉलर है दस सकते हो उसका नाम जी? मैं जरा कन्फर्म करके दसदा वहां हाले नहीं मैं ना लेंदा जी पर जेड़ी खबर निकली खबर है ठीक तुसी इसकी पुष्टि कर दियो भी वो बिल्कुल ठीक है कि ये खबर देखो पुष्टि हाले नहीं जेड़ी चीज है ये ठीक है पर हुण असीं कोशिश करदे पए आं भई गुरु तेग बहादुर साहब दे नां लगण भाई मती दास भाई सती दास ते भाई दयाला जी दे स्तंभ लगण विचकार खंडा लगा होया स्तंभ लगन तो भाव की समझे उनकी मूर्ति बननी चाहिए कोई मूर्ति मूर्ति जनाब असी कमाल करते 70 साल मेरी उम्र हो गई जम्मण तो मूर्ति के खिलाफ हाँ जी। मूर्ति के वास्ते तो मैं कभी कोई इलेक्शन नहीं लड़ी भी मेरा खिलाफ मंदिर जाकर टिक्के लगाएगा तो उसे वो करेगा जी जी। अभी तो फोटो के खिलाफ हाँ तुम मूर्ति कह रहे हो पर चलो हम फोटो इसे मननी नहीं करनी नहीं रखी करी अभी ते तुसी पूरी संगत नूं जे सरकार वल्लों धक्के नाल इह काम कीता जांदा है तुहाडा की स्टैंड होएगा? जे इह काम होएगा तां सब तों पहलां तुहाडा मरन वाला परमजीत सिंह सरना होएगा। तुसी गवर्नमेंट दे किसी जां प्रशासन दे नाल जां सरकार दे नाल की गल गवर्नमेंट दे टॉप ब्यूरोक्रेट नूं फोटो भेजदी अखबार दे वी जी नाल अपना मैसेज किवें कहता कि इतनी वड्डी गलती करना ना जिंदगी बाद गल करांगा खुल के दसांगा किस किस ने बेईमानी की कौम नाल ने क्या भी सिख इस तरह खुश होने किस तरह खुश होने काम करो ये करो जी। देखो तुसी चैनल दे देखो इंज है कि मैं एक फंक्शन ते जा रहा जी विद इन 2 मिनट्स आई विल बी देयर मैं डेढ़ बजे नाल
ਜੀ ਤੇ 1:30 ਵਜੇ ਹੋ ਕੇ ਤੇ ਫਿਰ ਮੈਂ ਤੁਹਾਡੇ ਨਾਲ ਤੁਸੀਂ ਤੁਹਾਡੇ ਤੇ ਰਾਤ ਹੈਗੀ ਹੈ ਤੁਸੀਂ ਮੈਨੂੰ ਯੂ ਕੈਨ ਟਾਕ ਟੂ ਮੀ ਐਨੀ ਟਾਈਮ ਤੇ ਜਿਹੜੀ ਤੁਸੀਂ ਹੁਣ ਸਟੇਟਮੈਂਟ ਦਿੱਤੀ ਆ ਤੁਸੀਂ ਇਸ ਦੇ ਨਾਲ ਸਹਿਮਤ ਹੋ ਮੈਂ ਰਿਕਾਰਡ ਕੀਤੀ ਹੈਗੀ ਆ ਤੁਹਾਨੂੰ ਕੋਈ ਕੋਈ ਇਤਰਾਜ਼ ਤਾਂ ਨਹੀਂ ਜੋ ਤੁਸੀਂ ਬੋਲੀ ਹੁਣ ਤੱਕ ਜੀ ਮੈਂ ਬਿਲਕੁਲ ਨਹੀਂ ਹੈ ਜੀ ਮੈਂ ਕਿਉਂ ਮੈਂ ਪਹਿਲਾਂ ਸਿੱਖ ਹਾਂ ਪਿੱਛੋਂ ਕੋਈ ਹੋਰ ਆ ਮਹਾਰਾਜ ਕਮਾਲ ਕਰਦੇ ਪਏ ਹੋ ਮੇਰੀ ਤੇ ਜਾਨ ਚਲੀ ਜਾਏ ਮੈਂ ਤਾਂ ਨਾ ਕੰਪਰੋਮਾਈਜ਼ ਕਰਾਂ ਦੁਨੀਆਂ ਦੀ ਕਿਸੇ ਤਾਕਤ ਤੇ ਸਿੱਖ ਅਸੂਲਾਂ ਨਾਲ ਮਰਿਆਦਾ ਨਾਲ ਪਰਮਾਤਮਾ ਸਾਡਾ ਪਰਿਵਾਰ ਕੰਪਰੋਮਾਈਜ਼ ਕਰਨ ਵਾਲਾ ਨਹੀਂ ਹੈ ਫਿਰ ਤੁਸੀਂ ਉਹ ਜਿਹੜਾ ਉਹ ਸਿੱਖ ਸਕਾਲਰ ਉਹਦਾ ਨਾਮ ਲੈਣ ਸਰ ਮੈਂ ਦੇਖੋ ਕਿਸੇ ਨੇ ਮੈਨੂੰ ਦੱਸਿਆ ਫਲਾਣਾ ਫਲਾਣੇ ਨੇ ਕੰਮ ਕੀਤਾ ਹੈ ਤੁਹਾਡੇ ਤੋਂ 15 ਮਿੰਟ ਪਹਿਲੇ ਮੈਂ ਨਾ ਆਇਆ ਹੈ ਮੈਂ ਉਹ ਨਾ ਕਨਫਰਮ ਕਰਕੇ ਤੁਹਾਡੇ ਨਾਲ ਗੱਲ ਕਰਾਂਗਾ ਨਾ ਮੈਂ ਉਹਦੇ ਬਿਆਨ ਦੇ ਦਿਆਂ ਉਹ ਮੇਰੇ ਗੱਲ ਪੈ ਜਾ ਫਾਇਦਾ ਕੀ ਹੈ ਲੈਟ ਇਟ ਸ਼ੁੱਡ ਬੀ ਕਨਫਰਮਡ ਇੱਕ ਘੰਟੇ ਚ ਕੀ ਫਰਕ ਪੈਣਾ ਮੈਨੂੰ ਦੱਸੋ ਤੇ ਉਹ ਜਿਹੜਾ ਨਾਮ ਹੈ ਉਹ ਪੰਜਾਬ ਤੋਂ ਬਿਲੋਂਗ ਕਰਦੇ ਹੈ ਕਿ ਦਿੱਲੀ ਤੋਂ ਹੈ ਜੀ ਦਿੱਲੀ ਤੋਂ ਜੀ ਤੇ ਤੁਸੀਂ ਇਹ ਮੰਨਦੇ ਹੋ ਵੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਵੀ ਦਿੱਲੀ ਦੀਆਂ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਆ ਉਹਦੇ ਮੱਦੇ ਨਜ਼ਰ ਆ ਸਾਰਾ ਕੁਝ ਮੈਨੂੰ ਤਾਂ ਦੇਖੋ ਇਹਦੇ ਚ ਕਈਆਂ ਦੇ ਹੱਥ ਲੱਗਦੇ ਹੈਗੇ ਬਾਕੀ ਮੈਂ ਕਦੀ ਝੂਠਾ ਆਰੋਪ ਜਿਹੜਾ ਹੈਗਾ ਐਲੀਗੇਸ਼ਨ ਮੈਂ ਕਦੀ ਲਾਇਆ ਨਹੀਂ ਜਦ ਤੱਕ ਕਨਫਰਮ ਨਾ ਹੋ ਜਾਏ ਯੂ ਪਲੀਜ਼ ਵੇਟ ਫਾਰ 1.5 ਆਵਰ ਆਈ ਵਿਲ ਗਿਵ ਯੂ ਐਵਰੀਥਿੰਗ ਤੇ ਮੈਂ ਤੁਹਾਡੇ ਨਾਲ ਫਿਰ ਇਸ ਤਰ੍ਹਾਂ ਕਰਦਾ ਤੁਸੀਂ ਸ਼ਾਮ ਨੂੰ ਗੱਲ ਕਰ ਸਕਦੇ ਹੋ ਤੁਹਾਡੇ ਅਕੋਰਡਿੰਗ ਤੁਹਾਡੇ ਟਾਈਮ ਮੇਰੇ ਕੋਲ ਸਵੇਰ ਹੋਈ ਦੇਖੋ ਸ਼ਾਮ ਨੂੰ ਮੈਂ 7 ਤੋਂ ਲੈ ਕੇ ਤੇ 9:30 ਤੱਕ ਅਵੇਲੇਬਲ ਨਹੀਂ ਹਾਂ ਜੀ ਇੱਕ ਤੇ ਘਰ ਕੀਰਤਨ ਹੈਗਾ ਇੱਕ 2-3 ਜਗ੍ਹਾ ਤੇ ਜਾਣਾ ਮੈਂ 9:30 ਤੋਂ ਬਾਅਦ ਵਿਹਲਾ ਹੋਗਾ ਜਦ ਮਰਜ਼ੀ ਕਰ ਲਾਂਗਾ ਕੇਂਦਰ ਦੀ ਮੋਦੀ ਸਰਕਾਰ ਨੂੰ ਚਿੱਠੀ ਲਿਖ ਕੇ ਅਜਿਹਾ ਨਾ ਕਰਨ ਲਈ ਆਖਿਆ ਮਨਜਿੰਦਰ ਸਿੰਘ ਸਿਰਸਾ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਉਹ ਕਦੇ ਵੀ ਸਿੱਖ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਨਹੀਂ ਲੱਗਣ ਦੇਣਗੇ ਕਿਉਂਕਿ ਸਿੱਖ ਧਰਮ ਵਿੱਚ ਬੁੱਤਾਂ ਜਾਂ ਫਿਰ ਬੁੱਤਾਂ ਦੀ ਪੂਜਾ ਦੀ ਕੋਈ ਵੀ ਮੰਨਤਾ ਨਹੀਂ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ ਜਿਹੜੀ ਕੱਲ੍ਹ ਤੋਂ ਖਬਰਾਂ ਚੱਲਦੀਆਂ ਪਈਆਂ ਨੇ ਕੋਈ ਪ੍ਰਤਿਮਾ ਲਗਾਈ ਜਾ ਰਹੀ ਆ ਜਾਂ ਕੋਈ ਪਿੱਲਰ ਲਗਾਏ ਜਾ ਰਹੇ ਆ ਐਸੇ ਕਿਸੇ ਵੀ ਚੀਜ਼ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਇਹ ਗਲਤ ਆ ਕੋਈ ਵੀ ਕੰਮ ਜਿਹੜਾ ਗੁਰਦੁਆਰਾ ਸਾਹਿਬ ਦੇ ਬਾਹਰ ਹੋਵੇ ਉਹਦੀ ਪਰਮਿਸ਼ਨ ਪਹਿਲਾਂ ਗੁਰਦੁਆਰਾ ਕਮੇਟੀ ਤੋਂ ਲੈਣੀ ਚਾਹੀਦੀ ਸੀ ਤਾਂ ਕਿ ਧਾਰਮਿਕ ਭਾਵਨਾ ਨਾ ਹੱਥ ਹੋਣ ਉਹਦੇ ਅਨੁਕੂਲ ਕੰਮ ਕੀਤਾ ਜਾਵੇ ਦਿੱਲੀ ਸਰਕਾਰ ਨੇ ਵੀ ਜਦੋਂ ਭਾਈ ਮਤੀਦਾਸ ਚੌਂਕ ਦੇ ਰੈਨੋਵੇਸ਼ਨ ਦਾ ਕੰਮ ਸ਼ੁਰੂ ਕੀਤਾ ਸਾਡੀ ਪਰਮਿਸ਼ਨ ਲਈ ਬਕਾਇਦਾ ਸਾਡੇ ਤੋਂ ਨਕਸ਼ੇ ਅਪਰੂਵ ਕਰਾਏ ਅਸੀਂ ਸਾਈਨ ਕਰਕੇ ਦਿੱਤੇ ਔਰ ਫਿਰ ਅਸੀਂ ਬਾਬਾ ਹਰਬੰਸ ਬਾਬਾ ਬਚਨ ਸਿੰਘ ਜੀ ਨੂੰ ਕਾਰ ਸੇਵਾ ਨੂੰ ਉਸਦੀ ਮਹਾਨ ਕਾਰ ਸੇਵਾ ਦਿੱਤੀ ਲੇਕਿਨ ਇਹ ਜੋ ਕੇਂਦਰ ਸਰਕਾਰ ਨੇ ਕੀਤਾ ਗਲਤ ਹੈ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੀ ਚਿੱਠੀ ਲਿਖ ਕੇ ਆਪਣਾ ਵਿਰੋਧ ਜ਼ਾਹਿਰ ਕੀਤਾ ਦੇਸ਼ ਦੇ UD ਮਿਨਿਸਟਰ ਨੂੰ ਵੀ ਔਰ ਮੈਂ ਤੁਹਾਨੂੰ ਸੰਗਤ ਨੂੰ ਇਹ ਵਿਸ਼ਵਾਸ ਦਵਾਉਣਾ ਹੈ ਨਾ ਅਸੀਂ ਕਦੀ ਐਸਾ ਕੰਮ ਹੋਣ ਦਿੱਤਾ ਹੈ ਨਾ ਹੋਣ ਦਿਆਂਗੇ ਜਦੋਂ ਤੱਕ ਮੌਜੂਦਾ ਕਮੇਟੀ ਬੈਠੀ ਆ ਕਿਸੇ ਦੀ ਜ਼ਰੂਰਤ ਨਹੀਂ ਕਿ ਸਾਡੇ ਉੱਥੇ ਪਹੁੰਚ ਕੇ ਅਤੇ ਗੁਰੂ ਘਰ ਦੇ ਬਾਹਰ ਕੋਈ ਐਸਾ ਕੰਮ ਕਰ ਸਕੇ ਜਿਹੜਾ ਸਾਡੀ ਮਰਿਆਦਾ ਦੇ ਖਿਲਾਫ਼ ਹੋਵੇ ਸੋ ਬਿਲਕੁਲ ਨਿਸ਼ਚਿੰਤ ਹੋ ਜਾਓ ਡਟ ਕੇ ਖੜ੍ਹੇ ਹਾਂ ਡਟ ਕੇ ਖੜ੍ਹੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਲਾਂਕਿ ਇਹ ਖਬਰ ਸੋਸ਼ਲ ਮੀਡੀਆ ਉੱਪਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਪਰ ਇਸ ਅਖ਼ਬਾਰ ਵਿੱਚ ਇਹ ਖਬਰ ਕਿਸਨੇ ਲਿਖੀ ਅਤੇ ਕਦੋਂ ਲਿਖੀ ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹਾਲਾਂਕਿ ਖਬਰ ਤੋਂ ਉੱਪਰ ਲਿਖੇ ਹੋਏ ਇਸ਼ਤਿਹਾਰ ਵਿੱਚ ਅਖ਼ਬਾਰ ਦਾ ਨਾਮ ਲਿਖਿਆ ਸਾਫ਼ ਸਾਫ਼ ਨਜ਼ਰ ਆਉਂਦਾ ਹੈ ਜਿਸ ਦਾ ਨਾਮ ਸੰਧਿਆ ਟਾਈਮ ਸੀ ਫਿਲਹਾਲ ਇਸ ਮਾਮਲੇ ਉੱਪਰ ਕੇਂਦਰ ਵੱਲੋਂ ਕੋਈ ਵੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ ਜਦਕਿ ਸਿੱਖਾਂ ਵਿੱਚ ਇਸ ਬਾਰੇ ਪੂਰਾ ਰੋਸ ਦੇਖਣ ਨੂੰ ਮਿਲ ਰਿਹਾ ਹੈ ਅਮਰੀਕਾ ਤੋਂ ਹਰਪਾਲ ਸਿੰਘ ਸੁਨਾਮ ਪੰਜਾਬੀ ਲੋਕ ਚੈਨਲ